ਰੋਟੇਸ਼ਨਲ ਮੋਸ਼ਨ ਦਾ ਇੱਕ ਪਾਰਟ ਕੰਪਲੀਟ ਕੀਤਾ ਸੀ ਸੈਂਟਰ ਆਫ ਮਾਸ। ਉਹਦੀਆਂ ਪ੍ਰੋਬਲਮਸ 2 ਦਿਨ ਬਾਅਦ ਕਰਾਂਗੇ ਟਰਾਈ। ਤੋਂ ਹੁਣ ਰੋਟੇਸ਼ਨਲ ਮੋਸ਼ਨ ਦੇ ਬਾਰੇ ਆਪਾਂ ਟੌਪਿਕ ਸ਼ੁਰੂ ਕਰਨਾ। ਤੋਂ ਯੂਨਿਟ ਨੰਬਰ 5 ਦਾ ਸੈਕਿੰਡ ਚੈਪਟਰ ਹੈ ਰੋਟੇਸ਼ਨਲ ਮੋਸ਼ਨ। ਦੋ ਹੀ ਇੰਪੋਰਟੈਂਟ ਹੈ, ਅੱਛਾ ਬਾਕੀ ਨਹੀਂ ਕਰ ਰਹੇ ਤੁਸੀਂ ਕਿਸੇ ਨੇ ਵੀ। ਤੋ ਰੋਟੇਸ਼ਨਲ ਮੋਸ਼ਨ ਚੈਪਟਰ ਦਾ ਨਾਮ, ਠੀਕ ਹੈ। ਹੁਣ ਦੇਖੋ ਪੁੱਤ, ਰੋਟੇਸ਼ਨਲ ਮੋਸ਼ਨ ਦਾ ਜੋ ਕੰਸੈਪਟ ਹੈ, ਇਸਨੂੰ ਸਮਝਣ ਦੇ ਲਈ ਤੁਹਾਨੂੰ ਕੁਛ ਬੇਸਿਕ ਟਰਮਸ ਦੀ ਅੰਡਰਸਟੈਂਡਿੰਗ ਹੋਣੀ ਚਾਹੀਦੀ ਹੈ। ਐਂਗੂਲਰ ਹੁਣ ਅਗਰ ਆ ਮੈਂ ਤਿੰਨ ਟਰਮਸ ਦੀ ਗੱਲ ਕਰਦਾ ਵਾਂ ਤਾਂ ਤੁਹਾਨੂੰ ਯਾਦ ਆਉਣਾ ਚਾਹੀਦਾ ਕਿ ਇਹ ਤਿੰਨੋਂ ਫਿਜ਼ੀਕਲ ਕੁਆਂਟੀਟੀਜ਼ ਬਾਰੇ ਅਸੀਂ ਕਾਈਨਮੈਟਿਕਸ ਦਾ ਨਾ ਜਿਹੜਾ ਟੌਪਿਕ ਸੀ ਸਰਕੂਲਰ ਮੋਸ਼ਨ, ਉਹਦੇ ਵਿੱਚ ਡਿਸਕਸ਼ਨ ਕਰ ਲਈ ਸੀ। ਤੋ ਐਂਗੂਲਰ ਡਿਸਪਲੇਸਮੈਂਟ, ਐਂਗੂਲਰ ਵੈਲੋਸਿਟੀ, ਐਂਗੂਲਰ ਐਕਸਲਰੇਸ਼ਨ, ਫਿਰ ਆਪਾਂ ਸੈਂਟਰੀਪੀਟਲ ਐਕਸਲਰੇਸ਼ਨ ਦੀ ਗੱਲ ਕੀਤੀ ਸੀ ਨਾ, ਸਾਰਾ ਕੁਝ ਉੱਥੇ ਸੀਗਾ। ਪਰ ਹੁਣ ਟੌਰਕ, ਐਂਗੂਲਰ ਮੋਮੈਂਟਮ ਤੇ ਮੂਵਮੈਂਟ ਆਫ ਇਨਰਸ਼ੀਆ, ਇਹਨਾਂ ਤਿੰਨਾਂ ਬਾਰੇ ਗੱਲ ਕਰਨੀ। ਇਹ 6 ਦੀਆਂ 6 ਇੰਪੋਰਟੈਂਟ ਹੈ, ਪਰ 3 ਕਿਉਂਕਿ ਅਸੀਂ ਫੈਮਿਲੀਅਰ ਹੈ ਮੰਨ ਕੇ ਚੱਲਦੇ ਹਾਂ, ਯਾਦ ਹੋਏਗਾ ਕਿ ਨਹੀਂ ਹੋਏਗਾ, ਹੈ ਨਾ। ਤੋ ਹੁਣ ਦੇਖੋ, ਜਦੋਂ ਤੁਸੀਂ ਲੋਕ ਰੋਟੇਸ਼ਨਲ ਮੋਸ਼ਨ ਦੀ ਗੱਲ ਕਰਦੇ ਆ ਨਾ, ਤਾਂ ਪਹਿਲੀ ਗੱਲ ਹੈ ਕਿ ਰੋਟੇਸ਼ਨਲ ਮੋਸ਼ਨ ਦਾ ਕੰਸਰਨ ਬਾਡੀ ਦੇ ਨਾਲ। Body means system of particles, ਬਹੁਤ ਸਾਰੇ ਪਾਰਟੀਕਲਸ ਤੋਂ ਬਣਿਆ। ਔਰ ਜਦੋਂ ਕੋਈ ਵੀ ਬੋਡੀ ਰੋਟੇਟ ਕਰਦੀ ਹੈ ਨਾ, ਹੁਣ ਜਿੱਦਾਂ ਪੰਖਾ ਵਾ, ਇਹ ਰੋਟੇਟ ਕਰ ਰਿਹਾ ਕਿਉਂਕਿ ਪੰਖਾ ਕੀ ਹੈ, ਬੋਡੀ ਹੈ, ਠੀਕ। ਹੁਣ ਇਹ ਜਿਹੜਾ ਪੰਖਾ ਵਾ, ਇਹਨੂੰ ਆਪਾਂ ਕਿੱਦਾਂ ਦੇਖ ਸਕਦੇ ਹਾਂ, ਕੁਲੈਕਸ਼ਨ ਆਫ ਨੰਬਰ ਆਫ ਪਾਰਟੀਕਲਸ, ਨੰਬਰ ਆਫ ਪਾਰਟੀਕਲਸ ਦੀ ਕੁਲੈਕਸ਼ਨ ਹੈ। ਹੁਣ ਇਹ ਜਿਹੜਾ ਪੰਖਾ ਵਾ, ਇਹ ਜਦੋਂ ਰੋਟੇਟ ਕਰ ਰਿਹਾ ਤਾਂ ਇਹਦੇ ਨਾਲ ਇੱਕ ਟਰਮ ਆਪਾਂ ਯੂਜ ਕਰਨੀ ਹੈ, ਐਕਸਿਸ ਆਫ ਰੋਟੇਸ਼ਨ। ਮਤਲਬ ਆਪਾਂ ਕਹਿ ਲਈਏ ਮੋਟੇ ਤੌਰ ਤੇ ਕਿ ਐਕਸਿਸ ਆਫ ਰੋਟੇਸ਼ਨ ਕੀ ਹੈ, ਇੱਕ ਲਾਈਨ ਹੈ ਜਿਸ ਦੇ ਅਬਾਊਟ ਬੋਡੀ ਘੁੰਮ ਰਹੀ ਹੈ,
ਇਦਾਂ ਆਪਾਂ ਮੋਟੇ ਤੌਰ ਤੇ ਬੇਸਿਕ ਗੱਲ ਸਮਝ ਸਕਦੇ ਹਾਂ ਕਿ ਐਕਸਿਸ ਆਫ ਰੋਟੇਸ਼ਨ ਕੀ ਹੈ। ਹੁਣ ਇਸ ਪੰਖੇ ਦੀ ਐਕਸਿਸ ਆਫ ਰੋਟੇਸ਼ਨ ਕਿਹੜੀ ਹੈ? ਉਹ ਜਿਹੜੀ ਰੋਡ ਨਹੀਂ ਲੱਗੀ ਹੋਈ ਉੱਪਰ, ਉਹ ਵਾਈਟ ਕਲਰ ਦੀ ਨਜ਼ਰ ਆਉਂਦੀ ਪਈ, ਉਹ ਰੋਡ ਨੂੰ ਅੱਗੇ ਨੂੰ ਐਕਸਟੈਂਡ ਕਰਦੀ ਹੈ, ਤਾਂ ਉਹ ਇਸਦੀ ਕੀ ਹੈ? ਐਕਸਿਸ ਆਫ ਰੋਟੇਸ਼ਨ ਹੈ ਨਾ। ਹੁਣ ਮੈਂ ਜਦੋਂ ਗੱਲ ਕਰਦਾ ਇਸ ਦਰਵਾਜ਼ੇ ਦੀ, ਹੁਣ ਜਦੋਂ ਮੈਂ ਇਸ ਦਰਵਾਜ਼ੇ ਨੂੰ ਖੋਲ ਰਿਹਾ ਹਾਂ, ਤਾਂ ਇਸ ਦਰਵਾਜ਼ੇ ਦਾ ਮੋਸ਼ਨ ਕੀ ਹੈ? ਰੋਟੇਸ਼ਨਲ ਮੋਸ਼ਨ ਹੈ, ਸਮਝ ਗਏ? ਤੋਂ ਨਹੀਂ ਪਤਾ ਹੁਣ ਇਸ ਦਰਵਾਜ਼ੇ ਦੀ ਐਕਸਿਸ ਆਫ ਰੋਟੇਸ਼ਨ ਕਿਹੜੀ ਹੈ? ਆ ਹਿੰਜਿਸ ਹੈ, ਆ ਵਾਲੀ ਹੈ, ਇਹਦੇ ਅਬਾਊਟ ਘੁੰਮ ਰਿਹਾ, ਇਸ ਦੀ ਐਕਸਿਸ ਆਫ ਰੋਟੇਸ਼ਨ। ਤੋਂ ਜਦੋਂ ਅਸੀਂ ਰੋਟੇਸ਼ਨਲ ਮੋਸ਼ਨ ਦੀ ਗੱਲ ਕਰਨੀ ਹੈ, ਤਾਂ ਉਹਦੇ 'ਚ ਇੱਕ ਬਾਡੀ ਇਨਵੋਲਵ ਹੋਏਗੀ ਅਤੇ ਦੂਸਰਾ ਐਕਸਿਸ ਆਫ ਰੋਟੇਸ਼ਨ। ਅੱਛਾ, ਹੁਣ ਮੰਨ ਲਓ, ਹੁਣ ਤੁਸੀਂ ਕਦੀ ਇਸ ਗੱਲ ਨੂੰ, ਜੇ ਆਪਾਂ ਜਿਹੜੀਆਂ ਤਿੰਨ ਟਰਮਸ ਲਿਖੀਆਂ, ਇਹਨਾਂ ਦੀ ਇੰਪੋਰਟੈਂਸ ਨੂੰ ਥੋੜ੍ਹਾ ਜਿਹਾ ਆਈਡੀਆ ਡਿਵੈਲਪ ਕਰਨਾ ਵੀ ਕੀ ਇੰਪੋਰਟੈਂਸ ਹੈ, ਤਾਂ ਅਸੀਂ ਹੁਣ ਤੱਕ ਜਿਹੜਾ ਮੋਸ਼ਨ ਡਿਸਕਸ ਕੀਤਾ ਉਹ ਕਿਹੜਾ ਮੋਸ਼ਨ ਹੈ? ਉਹਦੇ 'ਚ ਬੋਡੀ ਸਿੱਧੀ ਜਾਂਦੀ ਸੀ, ਟਰਾਂਸਲੇਸ਼ਨਲ ਮੋਸ਼ਨ, ਲੀਨੀਅਰ ਮੋਸ਼ਨ ਕਹਿ ਦਿੰਦੇ ਹਾਂ। ਹੁਣ ਜਿਹੜਾ ਲੀਨੀਅਰ ਮੋਸ਼ਨ ਵਰਡ ਹੈ ਉਹ ਅਸੀਂ ਪਾਰਟੀਕਲ ਲਈ ਜੋੜਦੇ ਹਾਂ, ਟਰਾਂਸਲੇਸ਼ਨਲ ਮੋਸ਼ਨ ਅਸੀਂ ਬੋਡੀ ਲਈ, ਸਰਕੂਲਰ ਮੋਸ਼ਨ ਅਸੀਂ ਪਾਰਟੀਕਲ ਲਈ ਜੋੜਦੇ ਹਾਂ, ਰੋਟੇਸ਼ਨਲ ਮੋਸ਼ਨ ਅਸੀਂ ਬੋਡੀ ਲਈ ਜੋੜਦੇ। ਹੁਣ ਆਹ ਜੋ ਤਿੰਨ ਟਰਮਸ ਹੈ ਇਹਨਾਂ ਦਾ ਅਗਰ ਥੋੜ੍ਹਾ ਜਿਹਾ, ਕਿਉਂਕਿ ਸਾਡੇ ਲਈ ਬਿਲਕੁਲ ਇਹ ਨਵੀਆਂ ਟਰਮਸ ਹੈ ਨਾ, ਤਾਂ ਪਰ ਅਸੀਂ ਜਿਹਨਾਂ ਟਰਮਸ ਦੇ ਨਾਲ ਥੋੜ੍ਹਾ ਜ਼ਿਆਦਾ ਫੈਮੀਲੀਅਰ ਹੈ, ਕਿਉਂਕਿ 9th-10th ਤੋਂ ਉਹਨਾਂ ਬਾਰੇ ਸੁਣਦੇ ਆਏ ਹਾਂ, ਫੋਰਸ, ਮੋਮੈਂਟਮ, ਮੋਮੈਂਟਮ ਦਾ ਨਾਮ ਲੀਨੀਅਰ ਮੋਮੈਂਟਮ, ਤੇ ਤੀਸਰੀ ਟਰਮ ਹੈ ਮਾਸ, ਇਨਰਸ਼ੀਆ, ਹੈ ਨਾ। ਤਾਂ ਇਹ ਤਿੰਨ ਟਰਮਸ ਹੈ, ਫੋਰਸ ਦਾ ਮੋਮੈਂਟਮ ਨਾਲ ਕੋਈ ਰਿਲੇਸ਼ਨ ਹੈ? ਕੀ ਹੈ? ਐਫ ਇਜ ਇਕੁਅਲ ਟੂ, ਹਾਂ ਵੀ ਮੋਮੈਂਟਮ ਦੇ ਚੇਂਜ ਹੋਣ ਲਈ ਫੋਰਸ ਰਿਸਪੋਂਸੀਬਲ ਹੁੰਦੀ ਹੈ। ਤਾਂ ਜੇ ਮੋਮੈਂਟਮ ਦੇ ਚੇਂਜ ਹੋਣ ਲਈ ਫੋਰਸ ਜ਼ਿੰਮੇਵਾਰ ਹੈ, ਤਾਂ ਇਹਦਾ ਮਤਲਬ ਆਪਾਂ ਉਹਦੇ ਬਿਲਕੁਲ ਪੈਰਲਲ ਇੱਦਾਂ ਸੋਚਣਾ ਵਾ, ਔਰ ਸਹੀ ਗੱਲ ਹੈ, ਐਂਗੂਲਰ ਮੋਮੈਂਟਮ ਦੇ ਚੇਂਜ ਹੋਣ ਲਈ ਜੋ ਕੁਆਂਟਿਟੀ ਰਿਸਪੋਂਸੀਬਲ ਹੈ ਉਹਨੂੰ ਕੀ ਕਹਿੰਦੇ ਆ? ਟੋਰਕ, ਸਮਝ ਗਏ? ਤੋ ਅਸੀਂ ਅੱਗੇ ਚੱਲ ਕੇ ਦੇਖਾਂਗੇ ਵੀ ਕਿ ਜਿਸ ਤਰ੍ਹਾਂ ਤੁਸੀਂ ਫੋਰਸ ਨੂੰ ਡੀਪੀ ਵਾਈ ਡੀਪੀ ਲਿਖਦੇ ਆ ਨਾ ਪੁੱਤ, ਤਾਂ ਉਦਾਂ ਹੀ ਟੋਰਕ ਦਾ ਸਿੰਬਲ ਹੈ ਟਾਓ, ਐਂਗੂਲਰ ਮੋਮੈਂਟਮ ਦਾ ਸਿੰਬਲ ਹੈ ਐਨ, ਮੂਵਮੈਂਟ ਆਫ ਇਨਰਸ਼ੀਆ ਦਾ ਸਿੰਬਲ ਹੈ ਆਈ। ਤੋ ਟੋਰਕ ਇਜ ਇਕੁਅਲ ਟੂ ਪ੍ਰੂਵ ਕੀਤਾ ਜਾਏਗਾ, ਡਿਰਾਈਵ ਹੋਏਗਾ। ਸੋ ਜਿਸ ਤਰ੍ਹਾਂ ਰੇਟ ਆਫ ਚੇਂਜ ਆਫ ਮੋਮੈਂਟਮ
ਫੋਰਸ ਦੇ ਬਰਾਬਰ ਹੈ ਜਾਂ ਫੋਰਸ ਰੇਟ ਆਫ ਚੇਂਜ ਆਫ ਮੋਮੈਂਟਮ ਦੇ ਬਰਾਬਰ ਹੈ, ਉਦਾਂ ਹੀ ਟੋਰਕ ਕਿਹਦੇ ਬਰਾਬਰ ਹੈ? ਰੇਟ ਆਫ ਚੇਂਜ ਆਫ। ਹਾਂ ਅੱਛਾ, ਤੋ ਇੱਕ ਸਪੈਸ਼ਲ ਕੇਸ ਹੈ ਜਿਹਦੇ ਚ ਅਸੀਂ ਇੱਦਾਂ ਵੀ ਕਹਿ ਦਿੰਦੇ ਹਾਂ ਕਿ ਫੋਰਸ ਮਾਸ ਇਨਟੂ, ਸਪੈਸ਼ਲ ਕੇਸ ਹੈ ਨਾ, ਕਿਹੜਾ ਕੇਸ ਹੁੰਦਾ? ਜਦੋਂ ਸਿਸਟਮ ਦਾ ਮਾਸ ਕੋਨਸਟੈਂਟ ਹੈ। ਤੋ ਹੁਣ ਪੁੱਤ ਥੋੜਾ ਆਈਡੀਆ ਹੋ ਗਿਆ ਕਿ ਜੋ ਇੰਪੋਰਟੈਂਸ ਫੋਰਸ ਦੀ ਟ੍ਰਾਂਸਲੇਸ਼ਨਲ ਮੋਸ਼ਨ ਚ ਹੈ, ਰੋਟੇਸ਼ਨਲ ਮੋਸ਼ਨ ਚ ਉਹੀ ਸੇਮ ਇੰਪੋਰਟੈਂਸ ਕਿਹਦੀ ਹੈ? ਟੋਰਕ ਦੀ। ਜੋ ਇੰਪੋਰਟੈਂਸ ਟ੍ਰਾਂਸਲੇਸ਼ਨਲ ਮੋਸ਼ਨ ਚ ਲੀਨੀਅਰ ਮੋਮੈਂਟਮ ਦੀ ਹੈ, ਰੋਟੇਸ਼ਨਲ ਚ, ਤੇ ਜੋ ਇੰਪੋਰਟੈਂਸ ਮਾਸ ਦੀ ਇੱਥੇ ਹੈ, ਕਿਹੜਾ ਮੋਸ਼ਨ ਹੈ? ਟ੍ਰਾਂਸਲੇਸ਼ਨ। ਸੋ ਉੱਥੇ ਮੂਮੈਂਟ ਆਫ ਇਨਰਸ਼ੀਆ ਹੈ ਨਾ, ਜਿਹੜਾ ਮਾਸ ਹੈ ਉਹ ਕੀ ਡਿਸਾਈਡ ਕਰਦਾ, ਉਹਦੇ ਹੱਥ ਚ ਕੀ ਕੰਟਰੋਲ ਹੈ? ਉਹਦੇ ਹੱਥ ਚ ਇੱਕ ਤਰ੍ਹਾਂ ਦਾ ਕੰਟਰੋਲ ਹੈ ਕਿ ਕੋਈ ਵੀ ਬਾਡੀ ਜੋ ਆਪਣੀ ਸਟੇਟ ਹੈ, ਸਟੇਟ ਆਫ ਰੈਸਟ ਜਾਂ ਸਟੇਟ ਆਫ ਮੋਸ਼ਨ, ਉਹ ਆਪਣੇ ਆਪ ਤਾਂ ਬਦਲ ਨਹੀਂ ਸਕਦੀ। ਕੌਣ ਬਦਲਦਾ? ਐਕਸਟਰਨਲ ਫੋਰਸ। ਤੋ ਮਾਸ ਕੀ ਕੰਟਰੋਲ ਕਰਦਾ ਕਿ ਫੋਰਸ ਜ਼ਿਆਦਾ ਚਾਹੀਦੀ ਹੈ ਕਿ ਘੱਟ ਚਾਹੀਦੀ ਹੈ? ਪਰ ਉਸਨੂੰ ਵੀ ਫਿਰ ਫਰਦਰ ਅਸੀਂ ਇੱਦਾਂ ਨਹੀਂ ਕਹਿੰਦੇ, ਅਸੀਂ ਕਹਿੰਦੇ ਹਾਂ ਕਿ ਮਾਸ ਦੇ ਕਾਰਨ ਹੀ ਇੱਕ ਟਰਮ ਡਿਵੈਲਪ ਹੁੰਦੀ ਹੈ ਜਿਹਨੂੰ ਇਨਰਸ਼ੀਆ ਬੋਲਦੇ ਹਾਂ। ਦੋ ਤਰ੍ਹਾਂ ਦਾ ਹੁੰਦਾ, ਇੱਕ ਇਨਰਸ਼ੀਆ ਆਫ ਰੈਸਟ, ਇੱਕ ਇਨਰਸ਼ੀਆ ਆਫ ਮੋਸ਼ਨ। ਇਨਰਸ਼ੀਆ ਆਫ ਰੈਸਟ ਡਾਇਰੈਕਟਲੀ ਮਾਸ ਨਾਲ ਜੁੜਿਆ ਹੋਇਆ, ਬਟ ਇਨਰਸ਼ੀਆ ਆਫ ਮੋਸ਼ਨ ਮੋਮੈਂਟਮ ਨਾਲ ਹੈ। ਉਹਦੇ 'ਚ ਵੀ ਮਾਸ ਆਉਂਦੀ ਹੈ, ਪਰ ਮਾਸ ਦੇ ਮਤਲਬ ਮੋਮੈਂਟਮ ਨਾਲ ਜੁੜਿਆ, ਬਟ ਥਰੂ ਮਾਸ ਹੈ ਨਾ। ਤੋ ਹੁਣ ਪੁੱਤ ਜਿਸ ਤਰ੍ਹਾਂ ਫੋਰਸ ਜ਼ਿੰਮੇਵਾਰ ਹੈ ਐਕਸਲਰੇਸ਼ਨ ਪੈਦਾ ਹੋਣ ਲਈ, ਪਰ ਐਕਸਲਰੇਸ਼ਨ ਜ਼ਿਆਦਾ ਪੈਦਾ ਹੋਏਗੀ ਕਿ ਘੱਟ, ਉਹਦਾ ਕੰਟਰੋਲ ਕਿਹਨੇ ਆਪਣੇ ਹੱਥ ਰੱਖਿਆ? ਮਾਸ ਨੇ। ਉਸੀ ਤਰ੍ਹਾਂ ਨਾਲ ਟੋਰਕ ਨੂੰ ਅਸੀਂ ਇੱਦਾਂ ਲਿਖਦੇ, ਫੋਰਸ ਦੀ ਜਗ੍ਹਾ ਤੇ ਟੋਰਕ ਆ ਗਈ, ਐਕਸਲਰੇਸ਼ਨ ਦੀ ਜਗ੍ਹਾ ਤੇ ਐਂਗੂਲਰ ਐਕਸਲਰੇਸ਼ਨ ਆ ਜਾਣੀ ਹੈ, ਔਰ ਮਾਸ ਦੀ ਜਗ੍ਹਾ ਤੇ ਮੂਵਮੈਂਟ ਆਫ ਇਨਰਸ਼ੀਆ। ਤੋ ਮੂਵਮੈਂਟ ਆਫ ਇਨਰਸ਼ੀਆ ਰੋਟੇਸ਼ਨਲ ਮੋਸ਼ਨ ਚ ਉਹੀ ਰੋਲ ਪਲੇ ਕਰਦਾ ਜੋ ਰੋਲ ਟ੍ਰਾਂਸਲੇਸ਼ਨਲ ਮੋਸ਼ਨ ਚ ਮਾਸ ਦਾ ਹੈ। ਕੀ ਰੋਲ ਹੈ? ਕਿ ਜਿਸ ਤਰ੍ਹਾਂ ਮਾਸ ਜ਼ਿਆਦਾ ਹੋਏਗਾ ਤਾਂ ਸਟੇਟ ਆਫ ਬਾਡੀ ਜਿਹੜੀ ਹੈ, ਸਿਸਟਮ ਹੈ, ਉਹਨੂੰ ਚੇਂਜ ਕਰਨਾ ਮੁਸ਼ਕਿਲ ਹੈ। ਤੋ ਉਸੀ ਤਰ੍ਹਾਂ ਦਾ ਰੋਲ ਮੂਵਮੈਂਟ ਆਫ ਇਨਰਸ਼ੀਆ ਪਲੇ ਕਰਦਾ, ਪਰ ਮੂਵਮੈਂਟ ਆਫ ਇਨਰਸ਼ੀਆ ਮਾਸ ਨਾਲੋਂ ਥੋੜ੍ਹਾ ਵੱਖਰਾ ਵੀ ਹੈ, ਡਿਫਰੈਂਟ ਵੀ ਹੈ, ਅਲੱਗ ਵੀ ਹੈ। ਉਹ ਕੀ ਹੈ? ਤੋ ਕਿਉਂਕਿ ਪੁੱਤ ਰੋਟੇਸ਼ਨਲ ਮੋਸ਼ਨ ਚ ਨਾ ਇਹਦਾ ਬੜਾ ਵਧੀਆ ਰੋਲ ਹੈ, ਵਧੀਆ ਨਹੀਂ ਇੰਪੋਰਟੈਂਟ ਰੋਲ ਹੈ, ਤੋ ਇਹਦੇ ਤੇ ਨਿਗਾਹ ਨਹੀਂ ਹਟਣੀ ਚਾਹੀਦੀ। ਹੁਣ ਆਹ ਦੇਖਿਓ, ਆਹ ਕੀ ਹੈ ਸਾਡੇ ਕੋਲ? ਇੱਕ ਗਿਵਨ ਬਾਡੀ ਹੈ, ਇਸ ਬਾਡੀ ਨੂੰ ਸਿੱਧਾ ਕਰ ਲਓ, ਪੁੱਠਾ ਕਰ ਲਓ, ਜਿੱਦਾਂ ਮਰਜ਼ੀ ਜਿਹੜੀ ਮਰਜ਼ੀ ਡਾਇਰੈਕਸ਼ਨ ਚ ਇਹਨੂੰ ਓਰੀਐਂਟ ਕਰ ਦਿਓ, ਇਹਦਾ ਮਾਸ ਕੀ ਰਹਿਣਾ? ਸੇਮ, ਸਾਰੇ ਹਾਲਾਤਾਂ ਚ ਸੇਮ ਰਹਿਣਾ, ਚਾਹੇ ਰੁਕੀ ਹੈ ਚਾਹੇ ਚੱਲ ਰਹੀ ਹੈ, ਸਾਰੇ ਹਾਲਾਤਾਂ ਚ ਇਹਦਾ ਮਾਸ
ਸੇਮ ਰਹਿਣਾ ਵਾ। ਪਰ ਹੁਣ ਇੱਕ ਗੱਲ ਸੁਣੋ, ਹੁਣ ਆਹ ਜਿਹੜਾ ਪੈਨ ਹੈ ਨਾ ਪੁੱਤ, ਆਹ ਪੈਨ ਹੈ, ਹੁਣ ਇਸ ਪੈਨ ਨੂੰ ਮੈਂ ਕੀ ਕਰ ਰਿਹਾ, ਘੁੰਮ ਰਿਹਾ ਨਾ ਪੈਨ, ਔਰ ਇਹਦੀ ਐਕਸਿਸ ਆਫ ਰੋਟੇਸ਼ਨ ਕਿਹੜੀ ਹੈ, ਆਹੀ ਹੈ, ਠੀਕ ਹੈ, ਇਹ ਪੈਨ ਹੈ, ਇਹਦੀ ਆਹ ਐਕਸਿਸ ਆਫ ਰੋਟੇਸ਼ਨ। ਅੱਛਾ ਹੁਣ ਦੁਬਾਰਾ ਦੇਖਿਓ, ਆਹ ਜਿਹੜਾ ਪੈਨ ਹੈ, ਆਹ ਜਿਹੜਾ ਪੈਨ ਹੈ, ਆਹ ਪੈਨ ਇਹ ਇੱਦਾਂ ਘੁੰਮ ਰਿਹਾ, ਹੁਣ ਇਹਦੀ ਐਕਸਿਸ ਆਫ ਰੋਟੇਸ਼ਨ ਕਿਹੜੀ ਹੈ, ਅੱਛਾ ਆਹ ਪੈਨ ਹੈ, ਇਹ ਇੱਦਾਂ ਘੁੰਮ ਰਿਹਾ ਤਾਂ ਉਸੇ ਜਗ੍ਹਾ ਤੇ, ਇਹਦੀ ਐਕਸਿਸ ਆਫ ਰੋਟੇਸ਼ਨ ਆ ਹੋ ਗਈ ਨਾ। ਹੁਣ ਆਪਾਂ ਤਿੰਨ ਕੇਸ ਲਏ ਆ, ਹਰ ਕੇਸ ਚ ਪੈਨ ਉਹੀ ਹੈ, ਹਰ ਕੇਸ ਚ ਮਾਸ ਕੀ ਹੈ ਸੇਮ, ਪਰ ਹਰ ਕੇਸ ਦੇ ਵਿੱਚ ਐਕਸਿਸ ਆਫ ਰੋਟੇਸ਼ਨ ਡਿਫਰੈਂਟ ਹੈ। ਤੋ ਇਸ ਪੈਨ ਦਾ ਤਿੰਨੋਂ ਕੇਸਿਸ ਦੇ ਵਿੱਚ ਮੂਵਮੈਂਟ ਆਫ ਇਨਰਸ਼ੀਆ ਡਿਫਰੈਂਟ ਹੈ। ਤੋ ਹਰ ਕੇਸ ਦੇ ਵਿੱਚ ਮਾਸ ਸੇਮ ਹੈ ਬਟ ਮੂਵਮੈਂਟ ਆਫ ਇਨਰਸ਼ੀਆ ਡਿਫਰੈਂਟ ਹੈ, ਇਹਦਾ ਮਤਲਬ ਨੋ ਡਾਊਟ ਜੋ ਰੋਲ ਟ੍ਰਾਂਸਲੇਸ਼ਨਲ ਮੋਸ਼ਨ ਚ ਮਾਸ ਦਾ ਵਾ, ਸੇਮ ਰੋਲ ਰੋਟੇਸ਼ਨਲ ਮੋਸ਼ਨ ਚ ਮੂਵਮੈਂਟ ਆਫ ਇਨਰਸ਼ੀਆ ਦਾ ਹੈ, ਪਰ ਕੀ ਫਰਕ ਹੈ, ਹਾਂ ਕਿ ਮਾਸ ਇਵਨ ਬੋਡੀ ਦਾ ਹਰ ਹਾਲਾਤ ਚ ਸੇਮ ਰਹਿੰਦਾ ਬਟ ਮੂਵਮੈਂਟ ਆਫ ਇਨਰਸ਼ੀਆ ਚੇਂਜ ਹੁੰਦਾ ਰਹਿੰਦਾ। ਔਰ ਇਵਨ ਜਿੱਦਾਂ ਪੈਨੀ ਹੈ ਪੁੱਤ, ਦੇਖਿਓ ਇਹ ਸਾਰੀਆਂ ਗੱਲਾਂ ਆਈਆਂ, ਹੁਣ ਇਸ ਪੈਨ ਦੇ ਵਿੱਚ ਆ ਜੋ ਕੈਪ ਹੈ, ਠੀਕ ਹੈ, ਇਹ ਲੱਗਾ ਹੋਇਆ ਇਹਦਾ, ਇਹਦਾ ਲੱਗਾ, ਪਰ ਮੈਂ ਕੀ ਕਰਦਾ ਇਸ ਕੈਪ ਨੂੰ ਇੱਥੇ ਲਗਾਉਣਾ, ਤਾਂ ਡਿਸਟ੍ਰੀਬਿਊਸ਼ਨ ਆਫ ਮਾਸ ਕੀ ਹੋ ਗਈ, ਚੇਂਜ ਹੋ ਗਈ, ਬਦਲ ਗਈ, ਜਿਹੜੀ ਜਿਹੜਾ ਕੁਛ ਹਿੱਸਾ ਇੱਥੇ ਸੀਗਾ ਉਹ ਇੱਧਰ ਆ ਗਿਆ, ਅੱਖਾਂ ਨੂੰ ਇੱਦਾਂ ਹੀ ਨਜ਼ਰ ਆਇਆ। ਤਾਂ ਇਹਦਾ ਮਤਲਬ ਇਸ ਕੇਸ ਦੇ ਵਿੱਚ ਅਗਰ ਆ ਕੀ ਹੈ ਰੋਟੇਟ ਹੋ ਰਿਹਾ ਹੈ ਨਾ, ਰੋਟੇਟ ਹੋ ਰਿਹਾ, ਦੋਨੋਂ ਕੇਸਿਸ ਚ ਐਕਸਿਸ ਆਫ ਰੋਟੇਸ਼ਨ ਦੀ ਹੈ ਪਰ ਡਿਸਟ੍ਰੀਬਿਊਸ਼ਨ ਆਫ ਮਾਸ ਬਦਲ ਗਈ, ਇਹਦਾ ਮਤਲਬ ਦੋਨੋਂ ਕੇਸਿਸ ਦੇ ਵਿੱਚ ਮੂਵਮੈਂਟ ਆਫ ਇਨਰਸ਼ੀਆ ਵੀ, ਮਤਲਬ ਜੇ ਆਪਾਂ ਬੇਸਿਕ ਆਈਡੀਆ ਲੈ ਰਹੇ ਹਾਂ, ਪਤਾ ਨਹੀਂ ਬਦਲਿਆ ਕਿ ਨਹੀਂ, ਉਹ ਸਾਰਾ ਐਕਚੁਅਲ ਸਿਚੁਏਸ਼ਨ ਦੱਸੇਗੀ ਬਟ ਬਦਲ ਜਾਂਦਾ। ਸੋ ਕਹਿਣ ਦਾ ਮਤਲਬ ਇਹ ਕਿ ਮੂਵਮੈਂਟ ਆਫ ਇਨਰਸ਼ੀਆ ਰੋਟੇਸ਼ਨਲ ਮੋਸ਼ਨ ਚ ਚਾਹੇ ਮਾਸ ਵਰਗਾ ਹੀ ਰੋਲ ਪਲੇ ਕਰ ਰਿਹਾ ਬਟ ਇਹ ਇੱਕ ਅਲੱਗ ਤਰ੍ਹਾਂ ਨਾਲ ਵੀ ਹੈ ਮਾਸ ਤੋਂ। ਕੀ ਅਲੱਗ ਤਰ੍ਹਾਂ ਨਾਲ ਹੈ, ਕਿਉਂਕਿ ਕਿਸੇ ਵੀ ਬੋਡੀ ਦਾ ਮੂਵਮੈਂਟ ਆਫ ਇਨਰਸ਼ੀਆ ਐਕਸਿਸ ਆਫ ਰੋਟੇਸ਼ਨ ਕਿਹੜੀ ਹੈ ਉਹਦੇ ਤੇ ਡਿਪੈਂਡ ਕਰਦਾ, ਦੂਜਾ ਡਿਸਟ੍ਰੀਬਿਊਸ਼ਨ ਆਫ ਮਾਸਿਸ ਤੇ ਕਰਦਾ। ਸੋ ਇਹ ਸਾਰੀਆਂ ਗੱਲਾਂ ਤੇ ਕਰਦਾ। ਸੋ ਇਸਨੂੰ ਹੁਣ ਪੂਰੀ ਤਰ੍ਹਾਂ ਨਾਲ ਸਮਝਣ ਲਈ ਅਸੀਂ ਪਹਿਲਾਂ ਸਟਾਰਟ ਕਿੱਥੋਂ ਕਰਨਾ, ਲਿਖੋ ਮੂਵਮੈਂਟ ਆਫ ਇਨਰਸ਼ੀਆ, ਮੂਵਮੈਂਟ ਆਫ ਇਨਰਸ਼ੀਆ, ਮੂਵਮੈਂਟ ਆਫ ਇਨਰਸ਼ੀਆ। ਅਸੀਂ ਆਪਣੇ ਆਪ ਨੂੰ ਜਿੱਦਾਂ ਤੁਹਾਨੂੰ ਮੈਂ ਦੱਸ ਕੇ ਹਟਿਆ,
ਕਿ ਟੋਰਕ, ਐਂਗੂਲਰ ਮੋਮੈਂਟਮ, ਮੂਵਮੈਂਟ ਆਫ ਇਨਰਸ਼ੀਆ, ਇਹਨਾਂ ਤਿੰਨੋਂ ਟਰਮਸ ਦਾ ਰਿਲੇਸ਼ਨ ਕਿਹਦੇ ਨਾਲ ਹੈ, ਕਿਹੜੇ ਮੋਸ਼ਨ ਨਾਲ ਹੈ? ਰੋਟੇਸ਼ਨਲ. ਰੋਟੇਸ਼ਨਲ ਮੋਸ਼ਨ 'ਚ ਐਕਸਿਸ ਆਫ ਰੋਟੇਸ਼ਨ ਨੇ ਵੀ ਇੰਪੋਰਟੈਂਟ ਰੋਲ ਪਲੇ ਕਰਨਾ। ਤੋ ਮੂਵਮੈਂਟ ਆਫ ਇਨਰਸ਼ੀਆ ਦੇ ਕੇਸ 'ਚ ਸਭ ਤੋਂ ਪਹਿਲਾਂ ਅਸੀਂ ਸਮਝਣ ਦੀ ਕੋਸ਼ਿਸ਼ ਕਰੀਏ ਮੂਵਮੈਂਟ ਆਫ ਇਨਰਸ਼ੀਆ ਆਫ ਏ ਪਾਰਟੀਕਲ। ਇੱਕ ਪਾਰਟੀਕਲ ਦਾ ਮੂਵਮੈਂਟ ਆਫ, ਠੀਕ ਹੈ? ਤੋ ਮੰਨ ਲਓ ਆ ਇੱਕ ਪਾਰਟੀਕਲ ਹੈ ਜਿਸਦਾ ਮਾਸ ਕੀ ਹੈ, ਐਮ ਹੈ। ਹੁਣ ਤੁਸੀਂ ਉਦੋਂ ਤੱਕ ਮੂਵਮੈਂਟ ਆਫ ਇਨਰਸ਼ੀਆ ਨਹੀਂ ਨਿਕਾਲ ਸਕਦੇ ਜਦ ਤੱਕ ਤੁਹਾਨੂੰ ਐਕਸਿਸ ਆਫ ਰੋਟੇਸ਼ਨ ਬਾਰੇ ਕਲੈਰਿਟੀ ਨਹੀਂ ਹੈ। ਤੋ ਆਹ ਪਾਰਟੀਕਲ ਹੈ, ਤੁਸੀਂ ਆ ਹੈ ਐਕਸਿਸ ਆਫ ਰੋਟੇਸ਼ਨ। ਤੋ ਜਦੋਂ ਅਸੀਂ ਟੋਰਕ ਨਿਕਾਲਨੀ ਹੈ, ਐਂਗੂਲਰ ਮੋਮੈਂਟਮ ਨਿਕਾਲਨੀ ਹੈ, ਮੂਵਮੈਂਟ ਆਫ ਇਨਰਸ਼ੀਆ ਨਿਕਾਲਨਾ ਵਾ, ਤੋ ਐਕਸਿਸ ਆਫ ਰੋਟੇਸ਼ਨ ਚੂਜ਼ ਕਰਨੀ ਪੈਣੀ ਹੈ, ਉਸ ਤੋਂ ਬਿਨਾਂ ਨਹੀਂ ਜਨਰਲ ਨਹੀਂ ਦੱਸ ਸਕਦੇ। ਤੋ ਮੰਨ ਲਓ ਅਸੀਂ ਇਸ ਪਰਟੀਕੂਲਰ ਐਕਸਿਸ ਦੇ ਅਬਾਊਟ ਇਸ ਪਾਰਟੀਕਲ ਦਾ ਮੂਵਮੈਂਟ ਆਫ ਇਨਰਸ਼ੀਆ ਨਿਕਾਲਨਾ, ਕੋਈ ਗੱਲ ਨਹੀਂ। ਸਿੰਪਲੀ ਪਤਾ ਕੀ ਕਰਨਾ, ਤੁਸੀਂ ਦੇਖਣਾ ਕਿ ਇਸ ਪਾਰਟੀਕਲ ਦਾ ਗਿਵਨ ਐਕਸਿਸ ਆਫ ਰੋਟੇਸ਼ਨ ਤੋਂ ਸ਼ਾਰਟੈਸਟ ਡਿਸਟੈਂਸ ਕਿੰਨਾ। ਸ਼ਾਰਟੈਸਟ ਡਿਸਟੈਂਸ ਕੀ ਹੁੰਦਾ? ਪਰਪੈਂਡੀਕੂਲਰ ਡਿਸਟੈਂਸ, ਪਰਪੈਂਡੀਕੂਲਰ ਡਿਸਟੈਂਸ ਹੈ ਨਾ। ਤੋ ਇਸ ਪੁਆਇੰਟ ਦਾ ਲਾਈਨ ਤੋਂ ਸ਼ਾਰਟੈਸਟ ਡਿਸਟੈਂਸ ਮੀਨਸ ਪਰਪੈਂਡੀਕੂਲਰ ਡਿਸਟੈਂਸ ਹੈ ਨਾ। ਤੋ ਇਹ ਜਿਹੜਾ ਪਰਪੈਂਡੀਕੂਲਰ ਡਿਸਟੈਂਸ ਹੈ ਨੋਟ ਕਰ ਲੈਣਾ ਬਸ, ਉਸ ਤੋਂ ਬਾਅਦ ਕੀ ਕਹਿਣਾ, ਇਸਦਾ ਮੂਵਮੈਂਟ ਆਫ ਇਨਰਸ਼ੀਆ ਹੈ ਐਮ ਆਰ ਸੀ। ਤੋ ਕਿੱਦਾਂ ਨਿਕਾਲਿਆ, ਪਾਰਟੀਕਲ ਦਾ ਮੂਵਮੈਂਟ ਆਫ ਇਨਰਸ਼ੀਆ ਉਸਦੇ ਮਾਸ ਨੂੰ ਜੋ ਉਸਦਾ ਐਕਸਿਸ ਆਫ ਰੋਟੇਸ਼ਨ ਤੋਂ ਪਰਪੈਂਡੀਕੂਲਰ ਡਿਸਟੈਂਸ ਹੈ ਉਹਦੇ ਸਕੇਅਰ ਨਾਲ ਮਲਟੀਪਲਾਈ। ਆਈ ਇਜ ਇਕੁਅਲ ਟੂ ਐਮ ਆਰ ਸਕੇਅਰ। ਤੋ ਇਹ ਸਿੰਗਲ ਪਾਰਟੀਕਲ ਦਾ। ਔਰ ਹੁਣ ਦੇਖੋ ਪੁੱਤ, ਆਹੀ ਪਾਰਟੀਕਲ ਹੈ, ਮੰਨ ਲਓ ਸਿਰਫ ਸਮਝਾਉਣ ਲਈ, ਮੰਨ ਲਓ ਆਹ ਐਕਸਿਸ ਆਫ ਰੋਟੇਸ਼ਨ ਹੁੰਦੀ ਲਾਲ ਵਾਲੀ, ਤਾਂ ਫੇਰ ਆਰ ਆਫ ਹੋ ਜਾਣਾ ਸੀ ਹੈ ਨਾ ਕਿ ਨਹੀਂ। ਤੋ ਇਹਦਾ ਮਤਲਬ ਗਿਵਨ ਪਾਰਟੀਕਲ ਜਿੰਨਾ ਨਜ਼ਦੀਕ ਹੋਏਗਾ ਐਕਸਿਸ ਆਫ ਰੋਟੇਸ਼ਨ ਦੇ ਉਨਾ ਮੂਵਮੈਂਟ ਆਫ ਇਨਰਸ਼ੀਆ ਘੱਟ ਹੋਣਾ, ਜਿੰਨਾ ਦੂਰ ਹੋਏਗਾ ਉਨਾ ਜ਼ਿਆਦਾ, ਕਿਉਂਕਿ ਆਰ ਜਦੋਂ ਵਧੇਗਾ ਤਾਂ ਆਈ ਨੇ ਵੱਧ ਜਾਣਾ। ਅੱਛਾ, ਮੂਵਮੈਂਟ ਆਫ ਇਨਰਸ਼ੀਆ ਜੋ ਹੈ ਇੱਕ ਪਾਰਟੀਕਲ ਦਾ, ਮੂਵਮੈਂਟ ਆਫ ਇਨਰਸ਼ੀਆ ਦਾ ਐਸ ਆਈ ਯੂਨਿਟ ਕੀ ਹੈ? ਮਾਸ ਕੇਜੀ ਹੈ, ਡਿਸਟੈਂਸ ਮੀਟਰ ਹੈ ਉਹਦਾ ਸਕੁਅਰ ਕਰ ਦੇਣਾ, ਇਹ ਕਿਹੜੀ ਗੱਲ ਹੈ? ਠੀਕ ਹੈ, ਦੇਖੋ ਬੇਟਾ
ਹੁਣ ਜਦੋਂ ਆਰ ਦੀ ਗੱਲ ਆ ਗਈ ਨਾ, ਤਾਂ ਆਰ ਨੂੰ ਬੜੇ ਧਿਆਨ ਨਾਲ ਸਮਝਣਾ ਵਾ। ਇੱਥੇ ਗੜਬੜ ਕਰਦੇ ਹਾਂ ਅਸੀਂ ਲੋਕ, ਉਹ ਕੀ ਹੈ ਹੁਣ ਆ ਦੇਖਿਓ, ਆਰ ਬਾਰੇ ਕੀ ਲਿਖਿਆ, ਪਰਪੈਂਡੀਕੁਲਰ ਡਿਸਟੈਂਸ ਆਫ ਪਾਰਟੀਕਲ ਫਰੋਮ ਦਾ ਐਕਸਿਸ ਆਫ ਰੋਟੇਸ਼ਨ। ਹੁਣ ਆ ਦੇਖਿਓ ਕਿੱਥੇ ਗੜਬੜ ਹੁੰਦੀ ਸਾਡੇ ਕੋਲੋਂ। ਹੁਣ ਜਿੱਦਾਂ ਮੰਨ ਲਓ ਆ ਇੱਕ ਲਾਈਨ ਹੈ, ਇਹਨੂੰ ਆਪਾਂ ਐਕਸਿਸ ਆਫ ਰੋਟੇਸ਼ਨ ਕਹਿਤਾ, ਆ ਇੱਕ ਪਾਰਟੀਕਲ, ਠੀਕ ਹੈ। ਹੁਣ ਅਗਰ ਮੈਨੂੰ ਕੋਈ ਕਹੇ ਕਿ ਇਸ ਪਾਰਟੀਕਲ ਦਾ ਇਸ ਐਕਸਿਸ ਦੇ ਅਬਾਊਟ ਮੂਮੈਂਟ ਆਫ ਇਨਰਸ਼ੀਆ ਕੱਢੋ, ਜੇ ਤਾਂ ਪੁੱਤ ਤੁਸੀਂ ਆ ਬਲੈਕ ਕਲਰ ਵਾਲਾ ਡਿਸਟੈਂਸ ਨੋਟ ਕਰਿਆ ਤੇ ਤੁਸੀਂ ਕਹਿਤਾ ਜੀ ਐਮ ਐਲ ਸਕੁਅਰ, ਫਿਰ ਕੀ ਹੋ ਗਿਆ, ਗਲਤ ਹੋ ਜਾਣਾ। ਸੋ ਆ ਹਰੇ ਵਾਲਾ ਡਿਸਟੈਂਸ ਲੈਣਾ, ਕਿਉਂ, ਕਿਉਂਕਿ ਇਹ ਪਾਰਟੀਕਲ ਤੇ ਲਾਈਨ ਦੇ ਵਿੱਚ ਸ਼ਾਰਟੈਸਟ ਹੈ। ਸੋ ਇਸ ਪਾਰਟੀਕਲ ਦਾ ਇਸ ਐਕਸਿਸ ਦੇ ਅਬਾਊਟ ਮੂਮੈਂਟ ਆਫ ਇਨਰਸ਼ੀਆ ਐਮ ਆਰ ਸਕੁਅਰ ਹੈ, ਨਾ ਕਿ ਐਮ ਐਲ ਸਕੁਅਰ। ਸਮਝ ਗਏ ਗੱਲ ਨੂੰ? ਆਰ ਕੋਈ ਡਿਸਟੈਂਸ ਨਹੀਂ ਹੈ ਲਾਈਨ ਤੋਂ, ਆਰ ਕੀ ਹੈ, ਸ਼ਾਰਟੈਸਟ ਪਰਪੈਂਡੀਕੁਲਰ ਡਿਸਟੈਂਸ। ਇਸ ਗੱਲ ਦਾ ਖਾਸ ਖਿਆਲ ਰੱਖਣਾ। ਅੱਛਾ, ਹੁਣ ਪੁੱਤ ਪਤਾ ਲੱਗ ਗਿਆ, ਹੁਣ ਆ ਜਾਓ। ਹੁਣ ਮੈਂ ਕੀ ਕਰਨ ਲੱਗਾ, ਇੱਕ ਹੋਰ ਕੇਸ ਲੈਣ ਲੱਗਾ। ਆ ਦੇਖਿਓ, ਆ ਪਾਰਟੀਕਲ ਹੈ, ਮੈਂ ਪਤਾ ਕੀ ਕਰਨ ਲੱਗਾ, ਐਕਸਿਸ ਆਫ ਰੋਟੇਸ਼ਨ ਨੰਬਰ ਵਨ ਹੈ ਨਾ, ਤਾਂ ਤੁਸੀਂ ਇੱਥੇ ਆਹੀ ਡਿਸਟੈਂਸ ਲਓਗੇ, ਇਹ ਕਿਉਂ ਲਓਗੇ, ਸ਼ਾਰਟੈਸਟ। ਹੁਣ ਸੋਚੋ, ਇਮੈਜਿਨ ਕਰੋ, ਜੇ ਆਹ ਐਕਸਿਸ ਇੱਥੇ ਹੁੰਦੀ ਤਾਂ ਆਰ ਤੇ ਮੂਮੈਂਟ ਆਫ ਇਨਰਸ਼ੀਆ ਵੀ, ਤੇ ਜੇ ਆ ਦੇਖਿਓ ਜੇ ਇੱਥੇ ਹੁੰਦੀ, ਜੇ ਆਹ ਵਾਲੀ ਲਾਲ ਵਾਲੀ ਲਾਈਨ, ਆਹ ਵਾਲੀ ਲਾਈਨ ਇਸ ਜਗ੍ਹਾ ਦੀ ਬਜਾਏ ਇੱਥੇ ਹੁੰਦੀ, ਆਰ ਕਿੰਨਾ ਹੋ ਜਾਣਾ, ਜ਼ਿਆਦਾ ਮੁਸ਼ਕਿਲ ਕੁਐਸਚਨ ਆ ਗਿਆ ਹੈ। ਆ ਡਾਕਟਰ ਲਾਈਨ ਨੂੰ ਥੋੜਾ ਇੱਦਾਂ ਲੈ ਜਾਓ, ਪੁੱਤ ਪਿੱਛੇ ਨੂੰ ਲੈ ਜਾਓ, ਲੈ ਗਏ। ਹੁਣ ਆਰ ਕਿਹੜਾ ਵਾ, ਆਹੀ ਹੈ ਆਰ, ਤੇ ਇਸ ਨੂੰ ਇੱਥੇ ਲੈ ਕੇ ਜਾਣ ਲਈ ਜਦੋਂ ਅੱਗੇ ਜਾ ਰਹੇ ਹਾਂ, ਆਰ ਦੀ ਵੈਲਿਊ ਵੱਧ ਰਹੀ ਕਿ ਘੱਟ ਰਹੀ, ਇੱਥੇ ਪਹੁੰਚ ਕੇ ਕਿੰਨੀ ਹੋ ਜਾਣੀ, ਫਿਰ ਤੋ ਇਹਦਾ ਮਤਲਬ ਕੀ ਸਿੱਖਿਆ ਆਪਾਂ, ਕਿ ਅਗਰ ਕੋਈ ਪਾਰਟੀਕਲ ਐਕਸਿਸ ਆਫ ਰੋਟੇਸ਼ਨ ਦੇ ਉੱਪਰ ਹੀ ਹੈ, ਤਾਂ ਉਸ ਪਾਰਟੀਕਲ ਦਾ ਉਸ ਐਕਸਿਸ ਆਫ ਰੋਟੇਸ਼ਨ ਦੇ ਅਬਾਊਟ ਮੂਵਮੈਂਟ ਆਫ ਇਨਰਸ਼ੀਆ ਜ਼ੀਰੋ ਹੈ, ਉਹ ਨਹੀਂ ਕੰਟਰੀਬਿਊਟ ਕਰੇਗਾ। ਸਮਝ ਗਏ? ਚਲੋ ਹੁਣ ਅੱਗੇ ਚਲੋ, ਹੁਣ ਹੈਡਿੰਗ ਲਿਖੋ, ਮਤਲਬ ਬੀ ਪਾਰਟ ਕਰ ਲਓ, ਮੂਵਮੈਂਟ ਆਫ ਇਨਰਸ਼ੀਆ ਆਫ ਏ ਸਿਸਟਮ ਆਫ ਪਾਰਟੀਕਲ।
a system of particles. दो केस होने को, दो तरह के केसेस होने हैं, एक डिस्क्रीट डिस्ट्रीब्यूशन, एक कॉन्टीन्यूअस। तो आप डिस्क्रीट वाल पहला ध्यान देने लगे कि असी कह लगे हैं कि साडा जिहड़ा सिस्टम है किसी भी शेप हो सकता, एक दो तीन एन बहुत सारे पार्टिकल्स का बने, एन तीन भी हो सकता, दो भी, चार भी, छे भी, आठ भी, तो ये सारे पार्टिकल्स है। तो इहदा मास एम वन है, इहदा मास एम टू है, इहदा मास एम थ्री है, इहदा मास एम एन कर लेंगे नंबरिंग के हिसाब न। और साडी एक्सिस ऑफ रोटेशन है, एक्सिस ऑफ रोटेशन जिथे मर्जी हो सकती। हूँ जो कोई मैनू कहे कि मूवमेंट ऑफ इनर्शिया निकालो पूरे सिस्टम का अबाउट दिस एक्सिस, तो सब तो पहला मैं फर्स्ट पार्टिकल का इस एक्सिस तो परपेंडिकुलर डिस्टेंस नोट किया, फिर दूसरे का, फिर तीसरे का, इतने करते करते लास्ट से पहुंच गया एनथ का। और मूवमेंट ऑफ इनर्शिया की है ना, मूवमेंट ऑफ इनर्शिया आ जाना सिस्टम का, आ जाना एटीपी गल। हुण एक केड़े सिस्टम का मूवमेंट ऑफ इनर्शिया निकालना सीखे आप, डिस्क्रीट का है ना।
ਸਿਸਟਮ ਆਫ ਪਾਰਟੀਕਲਸ ਤੋਂ ਸਾਈਡ ਤੇ ਲਿਖ ਲਓ ਚਾਹੇ ਹੈਡਿੰਗ ਚ ਡਿਸਕ੍ਰੀਟ, ਕਿਉਂਕਿ ਇਕੱਲੇ ਇਕੱਲੇ ਪਾਰਟੀਕਲ ਦਾ ਮਾਸ, ਇਕੱਲੇ ਇਕੱਲੇ ਪਾਰਟੀਕਲ ਦਾ ਐਕਸਿਸ ਆਫ ਰੋਟੇਸ਼ਨ ਤੋਂ ਪਰਪੈਂਡੀਕੁਲਰ ਡਿਸਟੈਂਸ ਪਤਾ, ਤੋ ਇਦਾਂ ਨਿਕਲ ਆਣਾ। ਪਰ ਅਗਰ ਅਗਰ ਸੀ ਪਾਰਟ ਕਰ ਲਓ, ਮੂਵਮੈਂਟ ਆਫ ਇਨਰਸ਼ੀਆ ਆਫ ਸਿਸਟਮ ਆਫ ਪਾਰਟੀਕਲਸ ਬ੍ਰੈਕਟ ਚ ਕੰਟੀਨਿਊਅਸ, ਜਦੋਂ ਵੀ ਆਪਾਂ ਨਾ ਕਿਸੇ ਕੰਟੀਨਿਊਅਸ ਸਿਸਟਮ ਨਾਲ ਡੀਲ ਕਰਦੇ ਹਾਂ ਤਾਂ ਉਸ ਕੇਸ ਦੇ ਵਿੱਚ ਪੁੱਤਰ ਸਾਨੂੰ ਇਕੱਲੇ ਇਕੱਲੇ ਪਾਰਟੀਕਲ ਬਾਰੇ ਨਹੀਂ ਕੰਸਰਨ, ਅਸੀਂ ਮੰਨ ਲੈਣਾ ਕਿ ਸਾਡਾ ਉਹ ਸਿਸਟਮ ਕਾਹਦਾ ਬਣਿਆ ਹੋਇਆ, ਛੋਟੇ ਛੋਟੇ ਟੁਕੜਿਆਂ ਤੋਂ, ਸਮਾਲ ਐਲੀਮੈਂਟਸ। ਜੇ ਤੁਹਾਡਾ ਕੰਟੀਨਿਊਅਸ ਸਿਸਟਮ ਸਟ੍ਰੇਟ ਲਾਈਨ ਹੈ ਜਾਂ ਲਾਈਨ ਹੈ, ਫਿਰ ਉਹ ਸਮਾਲ ਐਲੀਮੈਂਟ ਸਮਾਲ ਲਾਈਨ ਐਲੀਮੈਂਟ ਹੋ ਜਾਣਾ, ਜੇ ਸ਼ੀਟ ਹੈ ਸਮਾਲ ਏਰੀਆ ਐਲੀਮੈਂਟ ਹੋ ਜਾਣਾ, ਜੇ ਉਹ ਬਾਡੀ ਹੈ ਸਮਾਲ ਵੋਲਿਊਮ ਐਲੀਮੈਂਟ ਹੋ ਜਾਣਾ। ਔਰ ਉਹ ਸਮਾਲ ਐਲੀਮੈਂਟ ਇੱਕ ਨਹੀਂ ਹੈ, ਉੱਦਾਂ ਦੇ ਬਹੁਤ ਸਾਰੇ ਐਲੀਮੈਂਟਸ ਪੂਰੇ ਸਿਸਟਮ ਨੂੰ ਮਿਲ ਕੇ ਬਣਾ ਰਹੇ ਹੈ, ਪਰ ਆਪਾਂ ਇੱਕ ਹਾਈਲਾਈਟ ਕਰ ਦੇਣਾ। ਜਿੱਦਾਂ ਮੈਂ ਹੁਣ ਕਰਨ ਲੱਗਾ ਕਿ ਸਮਾਲ ਐਲੀਮੈਂਟ ਇੱਥੇ ਹਾਈਲਾਈਟ ਕਰ ਦੇਣਾ, ਕਰਤਾ। ਹੁਣ ਜਿਹੜਾ ਸਮਾਲ ਐਲੀਮੈਂਟ ਹੈ ਇਹਦਾ ਮਾਸ ਵੀ ਸਮਾਲ ਹੀ ਹੋਏਗਾ, ਪਰ ਇਸ ਐਲੀਮੈਂਟ ਦੀ, ਜੇ ਇਹ ਐਲੀਮੈਂਟ ਹੁੰਦਾ ਵਨ ਡਾਇਮੈਂਸ਼ਨਲ ਸਿਸਟਮ ਦਾ ਪਾਰਟ, ਫਿਰ ਇਹਦੀ ਸਿਰਫ ਲੈਂਥ ਹੋਣੀ ਸੀ ਡੀ ਐਲ ਜਾਂ ਡੀ ਐਕਸ ਜਾਂ ਡੀ ਵਾਈ। ਜੇ ਇਹ ਸ਼ੀਟ ਦਾ ਪਾਰਟ ਹੈ ਤਾਂ ਸਮਾਲ ਏਰੀਆ ਹੋਣਾ ਸੀ ਡੀ ਏ, ਜੇ ਬਾਡੀ ਦਾ ਪਾਰਟ ਹੈ ਫਿਰ ਡੀ ਵੀ ਹੋ ਜਾਣਾ ਸੀ, ਉਹ ਸਿਚੁਏਸ਼ਨ ਦੱਸੇਗੀ। ਆਪਾਂ ਤਾਂ ਜਨਰਲ ਗੱਲ ਕਰ ਰਹੇ ਹਾਂ। ਹੁਣ ਆਹ ਜਿਹੜਾ ਸਮਾਲ ਐਲੀਮੈਂਟ ਹੈ, ਦਿਖਾਇਆ ਥੋੜਾ ਵੱਡਾ ਹੀ ਹੈ ਤਾਂ ਕਿ ਦੂਰੋਂ ਬੈਠੇ ਨਜ਼ਰ ਆ ਜਾਏ, ਬਟ ਇਹ ਵੀ ਐਕਚੁਅਲੀ ਪਾਰਟੀਕਲ ਦੀ ਤਰ੍ਹਾਂ ਹੀ ਹੈ। ਤੋ ਇਹਦਾ ਆਪਾਂ ਕੀ ਨੋਟ ਕਰਨਾ ਪੁੱਤ, ਐਕਸਿਸ ਆਫ ਰੋਟੇਸ਼ਨ ਤੋਂ ਪਰਪੈਂਡੀਕੁਲਰ ਡਿਸਟੈਂਸ, ਉਹ ਦੇਖ ਲੈਣਾ ਹੈ ਨਾ, ਮੈਂਸ਼ਨ ਕਰ ਦੇਣਾ। ਤੇ ਉਸ ਤੋਂ ਬਾਅਦ ਜਦੋਂ ਆਪਾਂ ਸਮਾਲ ਐਲੀਮੈਂਟ ਦੇ ਮਾਸ ਨੂੰ ਪਰਪੈਂਡੀਕੁਲਰ ਡਿਸਟੈਂਸ ਦੇ ਸਕੁਅਰ ਨਾਲ ਮਲਟੀਪਲਾਈ ਕਰਨਾ ਤਾਂ ਉਹ ਇਸ ਐਲੀਮੈਂਟ ਦਾ ਮੂਵਮੈਂਟ ਆਫ ਇਨਰਸ਼ੀਆ ਆਣਾ, ਜੋ ਕਿ ਸਮਾਲ ਹੀ ਹੋਣਾ ਡੀ ਆਈ। ਔਰ ਟੋਟਲ ਨਿਕਾਲਣ ਲਈ ਕੀ ਕਰਨਾ ਆਪਾਂ, ਇਸ ਨੂੰ ਇੰਟੀਗ੍ਰੇਟ ਕਰਾਂਗੇ, ਸਟੈਪ ਬਾਈ ਸਟੈਪ ਚੱਲਣਾ ਕੰਮ। ਸਮਝ ਆਈ ਗੱਲ? ਮੂਵਮੈਂਟ ਆਫ ਇਨਰਸ਼ੀਆ ਕਿਸ ਤਰ੍ਹਾਂ ਨਿਕਾਲਣਾ ਉਹਦਾ ਥੋੜਾ ਆਈਡੀਆ ਹੋ ਗਿਆ। ਹੁਣ ਲਿਖੋ ਫਿਰ ਨੂਮੈਰੀਕਲ, ਲਿਖੋ ਨਾਲੇ ਕਰਾਂਗੇ ਨੂਮੈਰੀਕਲ ਤੇ ਨਾਲੇ
ਉਹਦੇ ਚੋਂ ਇਨਫੋਰਮੇਸ਼ਨ ਵੀ ਨਿਕਾਲਣੀ ਆ। ਦੇਖਿਓ ਯਾਰ ਆ ਸ਼ੁਰੂ ਕਰੀਏ ਆਪਾਂ ਨੂਮੈਰੀਕਲ ਨੰਬਰ 1। ਸੋ ਪੁੱਤ ਮੈਂ ਕੀ ਕਰਨ ਲੱਗਾ, ਅਸੀਂ ਮੰਨਣ ਲੱਗੇ ਹਾਂ ਕਿ ਸਾਡੇ ਕੋਲ ਜਿਹੜਾ ਸਿਸਟਮ ਹੈ ਉਹ 3 ਪਾਰਟੀਕਲਸ ਦਾ ਏ ਬੀ ਸੀ 1 ਕੇਜੀ 2 ਕੇਜੀ 3 ਕੇਜੀ। ਠੀਕ ਹੈ, ਤੋ ਲਿਖੋ ਡਾਇਗ੍ਰਾਮ ਇਹੀ ਰੱਖਣੀ ਹੈ ਤੋ ਇਹ ਤੋਂ ਡਿਫਰੈਂਟ ਰਿਜ਼ਲਟਸ ਆਣੇ ਆਪਣੇ। ਦੇਖਿਓ ਹੁਣ ਜੇ ਤੁਹਾਨੂੰ ਕੋਈ ਪੁੱਛੇ ਵੀ ਇਹ ਸਿਸਟਮ ਕਿੰਨੇ ਪਾਰਟੀਕਲਸ ਦਾ ਬਣਿਆ, 3, ਸਿਸਟਮ ਦਾ ਟੋਟਲ ਮਾਸ ਕਿੰਨਾ ਵਾ, 6 ਕੇਜੀ। ਠੀਕ ਹੈ, ਹੁਣ ਲਿਖੋ ਫਾਈਂਡ ਮੂਮੈਂਟ ਆਫ ਇਨਰਸ਼ੀਆ ਅਬਾਊਟ ਐਨ ਐਕਸਿਸ passing through side AB. Passing through side AB. ਕਿਹੜੀ ਐਕਸਿਸ ਬਣ ਗਈ, ਆਹੀ ਬਣੀ ਤੂੰ ਫਿਰ ਏਬੀ ਸਾਈਡ ਆਹੀ ਹੈ। ਇਸ ਐਕਸਿਸ ਇਹਦਾ ਮਤਲਬ ਆਪਾਂ ਮੂਵਮੈਂਟ ਆਫ ਇਨਰਸ਼ੀਆ ਨਿਕਾਲਣਾ ਕਿਹਦੀ ਐਕਸਿਸ, ਏਬੀ ਵਾਲੀ। ਕੀ ਕਹੋਗੇ ਆਨਸਰ ਕੀ ਦਓਗੇ, ਆ ਪਹਿਲਾ ਮਾਸ ਹੈ M1 ਪਰ ਇਹਦਾ ਪਰਪੈਂਡੀਕੁਲਰ ਡਿਸਟੈਂਸ 0 ਹੈ, ਆ ਦੂਸਰਾ ਪਾਰਟੀਕਲ ਹੈ ਇਹਦਾ ਮਾਸ ਤਾਂ 2 ਹੈ ਪਰ ਪਰਪੈਂਡੀਕੁਲਰ ਡਿਸਟੈਂਸ 0 ਹੈ, ਆ ਤੀਸਰਾ ਪਾਰਟੀਕਲ ਇਹਦਾ ਮਾਸ 3 ਹੈ ਪਰਪੈਂਡੀਕੁਲਰ ਡਿਸਟੈਂਸ ਕਿਹੜਾ ਵਾ, ਕਿੰਨਾ ਵਾ, ਤੋ ਮੰਨ ਲਓ ਇਹ 1 ਮੀਟਰ ਸਾਈਡ ਹੈ, 1 ਮੀਟਰ ਸਾਈਡ, ਤਾਂ ਇਹਦਾ ਪਰਪੈਂਡੀਕੁਲਰ ਡਿਸਟੈਂਸ 1 ਮੀਟਰ ਨਹੀਂ ਹੈ ਕਿ 1 ਮੀਟਰ ਹੀ ਹੈ, ਕੀ ਕਰਨਾ ਪੈਣਾ, ਹਾਂ ਹੈ, ਹਾਂ ਸ਼ਾਰਟ ਟੈਸਟ ਆ ਵਾਲਾ ਆ ਰਿਹਾ ਇਸ ਲਈ ਹੈ ਨਾ ਕਿ ਨਹੀਂ। ਕੀ ਹੋਇਆ ਹੁਣ ਇਹ ਤੁਸੀਂ ਕੱਢ ਸਕਦੇ ਹੋ ਕਿਉਂਕਿ ਇਹ ਇਕੁਇਲੇਟਰਲ ਟ੍ਰਾਇੰਗਲ ਹੈ, ਇਹ 60 ਡਿਗਰੀ ਹੈ, ਤੋ ਐਂਗਲ ਦੇ ਸਾਹਮਣੇ ਪਰਪੈਂਡੀਕੁਲਰ ਹੈ ਹਾਈਪੋਟੇਨਿਊਜ਼ ਹੈ, ਤੋ ਪਰਪੈਂਡੀਕੁਲਰ ਕੀ ਬਣੇਗਾ, ਹਾਈਪੋਟੇਨਿਊਜ਼ ਇੰਟੂ ਆਹੀ ਬਣ ਗਿਆ।
ਹੈ ਪੁੱਤ। ਅੱਛਾ ਹੁਣ ਅਗਰ ਤੁਹਾਨੂੰ ਕੋਈ ਕਹੇ ਕਿਸੇ ਨੁਮੈਰੀਕਲ ਚ ਕਹੇ ਕਿ ਮੂਵਮੈਂਟ ਆਫ ਇਨਰਸ਼ੀਆ ਨਿਕਾਲਣਾ ਬਟ ਅਬਾਊਟ ਏਸੀ ਆ ਜਾਓ ਕਿਊ ਹੁਣ ਆ ਤਾਂ ਜ਼ੀਰੋ ਹੀ ਹੋਣਾ ਇਸ ਐਕਸਿਸ ਦੇ ਅਬਾਊਟ ਨੰਬਰ 2 ਦਾ ਪਰਪੈਂਡੀਕੁਲਰ ਡਿਸਟੈਂਸ ਤਾਂ ਉਹੀ ਰਹਿਣਾ ਹੁਣ ਆ ਵਾਲਾ ਡਿਸਟੈਂਸ ਹੀ ਰਹਿਣਾ ਆਰ 2 ਇਹਦਾ ਇਹਦੇ ਕਰਕੇ 0 ਹੈ ਨਾ ਤੋ ਕਿੰਨਾ ਆ ਗਿਆ 3/2 ਠੀਕ ਹੈ ਕਿ ਨਹੀਂ ਹੁਣ ਇਹ ਤੋਂ ਸਿੱਖਿਆ ਨਹੀਂ ਕਿ ਆਪਾਂ ਵੀ ਸਿਸਟਮ ਉਹੀ ਹੈ ਦੋਨੋਂ ਕੇਸਿਸ ਐਕਸਿਸ ਆਫ ਰੋਟੇਸ਼ਨ ਬਦਲ ਗਈ ਤਾਂ ਮੂਵਮੈਂਟ ਆਫ ਇਨਰਸ਼ੀਆ ਇਹਦਾ ਮਤਲਬ ਸਾਈਡ ਤੇ ਨੋਟ ਕਰ ਲਓ ਕਿ ਇਕੱਠੇ ਕਰ ਦਾਂਗੇ ਕਿ ਮੂਵਮੈਂਟ ਆਫ ਇਨਰਸ਼ੀਆ ਡਿਪੈਂਡਸ ਔਨ ਚੁਆਇਸ ਆਫ ਐਕਸਿਸ ਆਫ ਰੋਟੇਸ਼ਨ ਫੋਰ ਅ ਗਿਵਨ ਸਿਸਟਮ ਇਹ ਅੰਡਰਲਾਈਨ ਕਰਕੇ ਅਲੱਗ ਅਲੱਗ ਲਿਖਣੇ ਆ ਫਿਰ ਇਕੱਠੇ ਕਰ ਦਾਂਗੇ ਲਾਸਟ ਤੇ ਵੀ ਕਿਹੜੇ ਕਿਹੜੇ ਫੈਕਟਰਸ ਤੇ ਡਿਪੈਂਡ ਮੂਵਮੈਂਟ ਆਫ ਇਨਰਸ਼ੀਆ ਆਫ ਗਿਵਨ ਸਿਸਟਮ ਡਿਪੈਂਡਸ ਔਨ ਚੁਆਇਸ ਆਫ ਐਕਸਿਸ ਆਫ ਰੋਟੇਸ਼ਨ ਮਤਲਬ ਹਰ ਕੇਸ ਚ ਸੇਮ ਨਹੀਂ ਆਣਾ ਇਸ ਕਰਕੇ ਜਦੋਂ ਵੀ ਰੋਟੇਸ਼ਨਲ ਮੋਸ਼ਨ ਨਾਲ ਡੀਲ ਕਰਨਾ ਤਾਂ ਐਕਸਿਸ ਆਫ ਰੋਟੇਸ਼ਨ ਨੂੰ ਧਿਆਨ ਚ ਰੱਖਣਾ ਪੁੱਤ ਜਿਹੜਾ ਰੱਖ ਗਿਆ ਧਿਆਨ ਉਹਦੇ ਲਈ ਕੋਈ ਮੁਸ਼ਕਿਲ ਟੋਪਿਕ ਨਹੀਂ ਹੈ ਤੇ ਜਿਹਨੇ ਗੱਲ ਕੰਸਿਡਰ ਨਹੀਂ ਕੀਤੀ ਤਾਂ ਉਹਦੇ ਲਈ ਇਹ ਸਭ ਤੋਂ ਮੁਸ਼ਕਿਲ ਟੋਪਿਕ ਚੋਂ ਇੱਕ ਹੋਣਾ ਹੋਰ ਕੋਈ ਗੱਲ ਨਹੀਂ ਅੱਗੇ ਚੱਲੋ ਹੁਣ ਦੂਸਰਾ ਪੁਆਇੰਟ ਵੀ ਦੂਸਰਾ ਸਟੈਪ ਵੀ ਮੈਂ ਇੱਥੇ ਲੈ ਲੈਂਦਾ ਆ ਦੇਖਿਓ ਐਕਸਿਸ ਆਫ ਰੋਟੇਸ਼ਨ ਏ ਬੀ ਦੇ ਅਬਾਊਟ ਕੋਈ ਮੁਸ਼ਕਿਲ ਨਹੀਂ ਹੈ ਨਾ ਆਹ ਦੇਖਿਓ ਆਈ ਏ ਬੀ ਇਹਦੇ ਕਰਕੇ 0 ਹੀ ਹੈ ਇਹਦੇ ਕਰਕੇ ਵੀ 0 ਹੀ ਹੈ ਇਹਦੇ ਕਰਕੇ 2 × 2 ਠੀਕ ਹੈ ਹੁਣ ਆਪਾਂ ਨਾ ਐਕਸਿਸ ਆਫ ਰੋਟੇਸ਼ਨ ਨਹੀਂ ਬਦਲਣੀ ਹੁਣ ਪਤਾ ਕੀ ਕਰਨ ਲੱਗਾ ਮੈਂ ਪਹਿਲਾ ਸਟੈਪ ਹੈ ਦੂਸਰੇ ਸਟੈਪ ਚ ਸੇਮ ਡਾਇਗਰਾਮ ਬਣਾਣੀ ਤੁਸੀਂ ਬਟ ਮਾਸਿਸ ਦੀ ਮੈਂ ਅਦਲਾ ਬਦਲੀ ਕਰਨ ਲੱਗਾ ਹੁਣ 2 2 1 1
ਡਿਸਟ੍ਰੀਬਿਊਸ਼ਨ ਆਫ ਮਾਸਿਸ ਨੂੰ ਕੀ ਕਰਤਾ ਚੇਂਜ, ਐਕਸਿਸ ਆਫ ਰੋਟੇਸ਼ਨ ਹੀ ਬਦਲੀ ਹੈ ਨਾ। ਆਏਗਾ ਹੁਣ ਨਵਾਂ ਕੇਸ, ਨਵਾਂ ਕੇਸ ਆ ਗਿਆ ਦੂਸਰੀ ਵਾਰ, ਜ਼ੀਰੋ ਜ਼ੀਰੋ ਆਹੀ ਆ ਗਿਆ ਤੂੰ ਹੈਨਾ, ਠੀਕ ਹੈ। ਇਹਦਾ ਮਤਲਬ ਗਿਵਨ ਐਕਸਿਸ ਦੇ ਅਬਾਊਟ ਅਗਰ ਡਿਸਟ੍ਰੀਬਿਊਸ਼ਨ ਆਫ ਮਾਸਿਸ ਬਦਲ ਦਿੱਤੀ ਜਾਏ, ਮੂਮੈਂਟ ਆਫ ਇਨਰਸ਼ੀਆ ਚੇਂਜ ਹੋ ਜਾਂਦਾ ਹੈ, ਹੋ ਜਾਂਦਾ। ਅੱਛਾ ਹੁਣ ਇਹਦੇ ਵਿੱਚ ਧਿਆਨ ਦੇਣਾ ਵਾ, ਹਾਲੇ ਕਾਹਲੀ ਨਹੀਂ ਕਰਨੀ ਕਿ ਇਹਦੀ ਡਿਸਟ੍ਰੀਬਿਊਸ਼ਨ ਆਫ ਮਾਸਿਸ ਦੀ ਅਦਲਾ ਬਦਲੀ ਕੀਤੀ, ਉਹ ਕਿੱਦਾਂ ਕੀਤੀ ਹੈ, ਇੱਦਾਂ ਵੀ ਜਿਹੜਾ ਇੱਥੇ ਸੀ ਉਹਨੂੰ ਇੱਧਰ ਲੈ ਗਿਆ ਜਿਹੜਾ, ਮਤਲਬ ਆਪਾਂ ਕਿਹੜੀ ਡਾਇਰੈਕਸ਼ਨ 'ਚ ਅਦਲਾ ਬਦਲੀ ਕੀਤੀ ਮਾਸਿਸ ਦੀ, ਐਕਸਿਸ ਆਫ ਰੋਟੇਸ਼ਨ ਦੇ ਪਰਪੈਂਡੀਕੁਲਰ ਡਾਇਰੈਕਸ਼ਨ ਚ ਇਦਾਂ ਕੀਤੀ ਅਦਲਾ ਬਦਲੀ, ਆਹੀ ਨਾ ਇਦਾਂ ਹੀ ਸੀ ਨਾ, ਇੰਟਰਚੇਂਜ ਕੀਤੀ ਇਦਾਂ ਇਦਾਂ ਕੀਤੀ, ਤਾਂ ਮੂਮੈਂਟ ਆਫ ਇਨਰਸ਼ੀਆ ਬਦਲ ਗਿਆ, ਬਦਲ ਗਿਆ। ਔਰ ਅਗਲੀ ਗੱਲ ਵੀ ਨੋਟ ਕਰੋ ਕਿ ਪਹਿਲਾਂ ਪਹਿਲਾਂ ਕੇਸ ਸੀ ਆਹ ਵਾਲਾ, ਇਹਦੇ ਵਿੱਚ ਕੀ ਸੀ, ਜਿਹੜੇ ਹੈਵੀਅਰ ਮਾਸਿਸ ਸੀ 2 kg ਵਾਲੇ ਉਹ ਐਕਸਿਸ ਆਫ ਰੋਟੇਸ਼ਨ ਤੋਂ ਦੂਰ ਸੀ, ਲਾਈਟਰ ਵਾਲੇ ਨੇੜੇ ਸੀ। ਪਰ ਹੁਣ ਕੀ ਕੀਤਾ, ਹੈਵੀਅਰ ਨੇੜੇ ਲੈ ਆਂਦੇ ਲਾਈਟਰ, ਤਾਂ ਮੂਮੈਂਟ ਆਫ ਇਨਰਸ਼ੀਆ ਪਹਿਲੇ ਨਾਲੋਂ ਵੱਧ ਗਿਆ ਕਿ ਘਟ ਗਿਆ, ਘਟ ਗਿਆ। ਕੀ ਸਿੱਖਿਆ ਵੀ ਅਗਰ ਹੈਵੀਅਰ ਮਾਸ, ਬਾਡੀ ਦਾ ਹੈਵੀਅਰ ਪੋਰਸ਼ਨ ਐਕਸਿਸ ਆਫ ਰੋਟੇਸ਼ਨ ਦੇ ਦੂਰ ਨੇੜੇ ਆਏ ਤਾਂ ਮੂਮੈਂਟ ਆਫ ਇਨਰਸ਼ੀਆ ਘਟ ਜਾਂਦਾ, ਤੇ ਦੂਰ ਜਾਏ ਵੱਧ ਜਾਂਦਾ। ਸਮਝੇ ਕਿ ਨਹੀਂ ਸਮਝੇ, ਤੋ ਇਹ ਗੱਲ ਵੀ ਨਹੀਂ ਭੁੱਲਣੀ। ਤੋ ਇਹਦਾ ਮਤਲਬ ਸੈਕੰਡ ਪੁਆਇੰਟ ਕੀ ਨੋਟ ਕਰਾਂਗੇ ਆਪਾਂ ਇੱਥੇ ਕਿ ਮੂਮੈਂਟ ਆਫ ਇਨਰਸ਼ੀਆ ਆਫ ਏ ਗਿਵਨ ਸਿਸਟਮ, ਮੂਮੈਂਟ ਆਫ ਇਨਰਸ਼ੀਆ ਆਫ ਏ ਗਿਵਨ ਸਿਸਟਮ ਅਬਾਊਟ ਗਿਵਨ ਐਕਸਿਸ ਆਫ ਰੋਟੇਸ਼ਨ depends on distribution of masses within the system, when distribution of masses is changed
ਕਿੰਨੀ ਡਾਇਰੈਕਸ਼ਨ, ਕਿੰਨੀ ਡਾਇਰੈਕਸ਼ਨ ਹੈ ਨਾਰਮਲ ਟੂ ਦਾ ਡਾਇਰੈਕਸ਼ਨ ਆਫ ਨਾਰਮਲ ਟੂ ਦਾ ਐਕਸਿਸ ਆਫ ਰੋਟੇਸ਼ਨ, ਕਿੰਨੀ ਡਾਇਰੈਕਸ਼ਨ ਨਾਰਮਲ ਟੂ ਦਾ ਡਾਇਰੈਕਸ਼ਨ ਆਫ ਸੋਰੀ ਨਾਰਮਲ ਟੂ ਦਾ ਐਕਸਿਸ ਆਫ ਰੋਟੇਸ਼ਨ, ਦੈਨ ਮੂਵਮੈਂਟ ਆਫ ਇਨਰਸ਼ੀਆ ਇਜ਼ ਚੇਂਜਡ, ਹੈ ਨਾ, ਐਂਡ it increases when heavy masses are shifted away from axis of rotation and vice versa. Heavy masses are shifted away from axis of rotation, hai na, ਵੱਧਦਾ ਤਾਂ ਹੀ ਹੈ ਨਾ, ਨੇੜੇ ਆਉਣ ਤੇ ਘਟੇਗਾ ਹੈਵੀ, ਐਂਡ ਵਾਈਸ ਵਰਸਾ ਹੋ ਗਿਆ ਟਾਈਮ, ਤੇ ਨੈਕਸਟ ਦੇਖੋ ਦੇਖ ਲੈਂਗੇ ਤੂੰ ਲੈਕਚਰ ਹੁਣ। ਅੱਛਾ ਹੁਣ ਆਹ ਦੇਖਿਓ ਪੁੱਤ, ਅਗਲਾ ਨੂਮੈਰੀਕਲ ਲਿਖੋ, ਨੈਕਸਟ ਨੂਮੈਰੀਕਲ ਹੈ, ਨਾਲੇ ਨੂਮੈਰੀਕਲ ਤੇ ਨਾਲੇ ਕਨਸੈਪਟ ਆਲਰੇਡੀ ਸਿੱਖੀ ਚੁੱਕੇ ਹਾਂ ਕਿ ਜੇ ਡਿਸਟ੍ਰੀਬਿਊਸ਼ਨ ਇੱਦਾਂ ਕਰਦੀ ਹੈ ਇਹਨੂੰ ਤਾਂ ਮੂਵਮੈਂਟ ਆਫ ਇਨਰਸ਼ੀਆ ਤੇ ਫਰਕ ਪਿਆ ਸੀ। ਹੁਣ ਇੱਦਾਂ ਕਰਕੇ ਦੇਖੀਏ, ਮਤਲਬ ਆ ਥ੍ਰੀ ਹੋ ਜਾਏ, ਆ ਟੂ ਹੋ ਜਾਏ, ਆ ਟੂ ਹੋ ਜਾਏ, ਆ ਵਨ ਹੋ ਜਾਏ। ਹੁਣ ਇਹ ਡਿਸਟ੍ਰੀਬਿਊਸ਼ਨ ਕਿੱਦਾਂ ਚੇਂਜ ਹੋਈ ਹੈ, ਪੈਰਲਲ ਟੂ ਦਾ ਐਕਸਿਸ ਆਫ ਰੋਟੇਸ਼ਨ ਤੋਂ ਮਾਸ ਡਿਸਟ੍ਰੀਬਿਊਸ਼ਨ। ਹੁਣ ਦੇਖੋ ਤੁਸੀਂ ਕੋਈ ਫਰਕ ਨਹੀਂ ਪੈਣਾ, ਰਿਜ਼ਲਟ ਸੇਮ ਰਹਿਣਾ, ਚੈੱਕ ਕਰ ਲਓ।
ਇੱਥੇ ਦੋਨੋਂ ਆਂਸਰ ਸੇਮ ਕਿਉਂ ਆਏ? ਮਾਸ ਡਿਸਟ੍ਰੀਬਿਊਸ਼ਨ ਤਾਂ ਹੋਈ ਸੀ ਪਰ ਇਟ ਮੀਨਸ ਤੋ ਲਿਖ ਲਓ moment of inertia of a given system, moment of inertia of a given system about given axis of rotation remains the same if mass distribution occurs, if mass distribution occurs na kahiye, if change in mass distribution occurs parallel to the principal axis, hai na? Theek hai putra, te ਲਾਸਟ ਗੱਲ ਆਪਾਂ ਲਾਸਟ ਅਮੈਰੀਕਨ ਨਾਲ ਕਰ ਲੈਂਦੇ ਹਾਂ। ਦੇਖੋ ਇਹ ਤਾਂ ਸੌਖਾ ਹੀ ਹੈ ਬਈ, ਆਹ ਸਾਡੀ ਐਕਸਿਸ ਆਫ ਰੋਟੇਸ਼ਨ ਹੈ। ਪਹਿਲਾ ਪਾਰਟੀਕਲ 2 kg ਦਾ ਏ ਤੇ ਹੈ, ਤੋ ਇਸ ਐਕਸਿਸ ਦਾ ਨਾਮ 1 ਕਰ ਦਿੰਦੇ ਆਪਾਂ। ਤਾਂ ਮੂਮੈਂਟ ਆਫ ਇਨਰਸ਼ੀਆ 2 × 1² ਮੀਨਸ 2 kg² ਮੀਟਰ। ਪਰ ਇਹ ਪਾਰਟੀਕਲ ਥੋੜੀ ਦੇਰ ਬਾਅਦ ਬੀ ਤੇ ਚਲਾ ਗਿਆ, ਇੱਥੇ ਆ ਗਿਆ। ਇਕੱਠੇ ਨਹੀਂ ਹੈ ਦੋ, ਪਹਿਲਾਂ ਇੱਥੇ ਸੀ ਫਿਰ ਇੱਥੇ ਚਲਾ ਗਿਆ। ਔਰ ਮੰਨ ਲਓ ਆਹ ਡਿਸਟੈਂਸ 1 ਮੀਟਰ ਹੈ, ਤਾਂ ਹੁਣ ਬੀ ਪੋਜੀਸ਼ਨ ਤੇ ਮੂਮੈਂਟ ਆਫ ਇਨਰਸ਼ੀਆ ਕੀ ਹੋ ਜਾਣਾ ਇਸਦਾ, ਹੈ ਨਾ? ਇੱਥੇ ਦੋ ਪਾਰਟੀਕਲ ਨਾ ਸਮਝਿਓ, ਪੁੱਤ ਪਾਰਟੀਕਲ ਇੱਕੋ ਹੀ ਹੈ, ਉਹ ਐਕਸਿਸ ਆਫ ਰੋਟੇਸ਼ਨ ਤੋਂ ਦੂਰ ਚਲਾ ਗਿਆ ਤਾਂ ਮੂਮੈਂਟ ਆਫ ਇਨਰਸ਼ੀਆ ਵੱਧ ਗਿਆ, ਤੇ ਜੇ ਉਹ ਨੇੜੇ ਆਇਆ ਹੁੰਦਾ ਘੱਟ ਜਾਣਾ ਸੀ। ਉਹ ਵੀ ਚੌਥਾ ਪੁਆਇੰਟ ਵੀ ਐਡ ਕਰ ਦੋ। ਇਹਦੇ ਚ ਕੀ ਲਿਖਿਆ ਕਿ ਵੈਨ ਮਾਸ ਮੂਵਸ ਅਵੇ ਫਰੋਮ ਦਾ ਐਕਸਿਸ ਆਫ ਰੋਟੇਸ਼ਨ then its movement of inertia, when the mass moves away from the axis of rotation, then its movement of inertia about the given axis is increased, hai na, and vice versa. ਇਹਨਾਂ ਦਾ ਫਾਇਦਾ ਪਤਾ ਕਿੱਥੇ ਲੈਣਾ ਆਪਾਂ ਇਹਨਾਂ ਚੀਜ਼ਾਂ ਦਾ, ਇਹ ਯਾਦ ਰੱਖਣੇ ਇੱਕ ਤਾਂ
ਨੰਬਰ ਲੈਣ ਚ ਹੀ ਲੈਣਾ ਫਾਇਦਾ। ਦੂਸਰਾ ਦੇਖੋ ਪ੍ਰੋਬਲਮ ਨੂੰ, ਸਪੋਜ਼ ਹੁਣ ਜਿੱਦਾਂ ਤੁਸੀਂ ਦੇਖਿਆ ਹੋਏਗਾ ਜਿੰਨੇ ਵੀ ਪਾਰਕ ਹੈ ਨਾ, ਉਹਨਾਂ ਦੇ ਵਿੱਚ ਇੱਕ ਰਿਵੋਲਵਿੰਗ ਪਲੇਟਫਾਰਮ ਲੱਗਾ ਹੁੰਦਾ ਹੈ ਨਾ, ਉਹ ਸਾਈਜ਼ ਦਾ ਤਾਂ ਜ਼ਿਆਦਾ ਵੱਡਾ ਨਹੀਂ ਹੈ। ਉਹਦੇ 'ਚ ਕੀ ਕਰਦੇ ਆ ਬੱਚੇ, ਉਹਨੂੰ ਘੁਮਾ ਕੇ ਉਹਦੇ 'ਤੇ ਚੜ੍ਹ ਕੇ ਬਹਿ ਜਾਂਦੇ ਆ, ਜਾਂ ਛੋਟੇ ਬੱਚੇ ਜਿਹੜੇ ਬਹੁਤ ਆ ਉਹ ਪਹਿਲਾਂ ਹੀ ਬਿਠਾਇਆ ਹੁੰਦਾ ਪੇਰੈਂਟਸ ਨੇ ਜਾਂ ਬ੍ਰਦਰ ਐਲਡਰ ਬ੍ਰਦਰ ਸਿਸਟਰ ਨੇ, ਅਤੇ ਉਹਨੂੰ ਘੁਮਾ ਦਿੰਦੇ ਆ, ਦੋਨੋਂ ਗੱਲਾਂ ਹੀ ਆ ਹੈਨਾ। ਉਹ ਬੈਠੇ ਕਿੱਥੇ ਹੁੰਦੇ ਆ ਬੱਚੇ, ਉਹ ਐਜ ਦੇ ਉੱਪਰ ਸੀਟ ਜੀ ਬਣੀ ਆ ਹੈਨਾ। ਹੁਣ ਉਹ ਪਲੇਟਫਾਰਮ ਤਾਂ ਜ਼ਿਆਦਾ ਵੱਡਾ ਨਹੀਂ ਹੈ, ਤੋ ਉਹਦੇ ਅੰਦਰ ਸੈਂਟਰ 'ਤੇ ਰੋਡ ਲੱਗੀ ਹੋਈ ਆ, ਉਹਦੀ ਐਕਸਿਸ ਆਫ ਰੋਟੇਸ਼ਨ ਹੈ। ਹੁਣ ਮੰਨ ਲਓ ਬੱਚੇ ਨੂੰ ਪਲੇਟਫਾਰਮ 'ਤੇ ਬਿਠਾ ਤਾ, ਐਜ 'ਤੇ ਬਿਠਾ ਤਾ, ਉਸ ਵਕਤ ਉਹਦੀ ਦੂਰੀ ਐਕਸਿਸ ਆਫ ਰੋਟੇਸ਼ਨ ਤੋਂ ਮੈਕਸੀਮਮ ਹੈ ਹੈਨਾ, ਅਤੇ ਉਹਨੂੰ ਘੁਮਾ ਤਾ। ਤੋ ਅਗਰ ਉਹ ਬੱਚਾ ਉੱਠਿਆ ਔਰ ਐਕਸਿਸ ਵੱਲ ਤੁਰ ਪਿਆ, ਅਤੇ ਜਦੋਂ ਐਕਸਿਸ ਵੱਲ ਤੁਰੇਗਾ ਤਾਂ ਉਸ ਘੁੰਮਦੇ ਹੋਏ ਪਲੇਟਫਾਰਮ ਦਾ ਮੂਮੈਂਟ ਆਫ ਇਨਰਸ਼ੀਆ ਘੱਟ ਹੋ ਜਾਣਾ ਵਾ। ਅਤੇ ਜੇ ਮੰਨ ਲਓ ਬੱਚਾ ਪਹਿਲਾਂ ਰੋਡ ਦੇ ਕੋਲ ਖੜ੍ਹਾ ਹੁੰਦਾ ਐਕਸਿਸ ਆਫ ਰੋਟੇਸ਼ਨ 'ਤੇ, ਅਤੇ ਉਹ ਸੀਟ ਵੱਲ ਜਾ ਰਿਹਾ, ਫਿਰ ਮੂਮੈਂਟ ਆਫ ਇਨਰਸ਼ੀਆ ਜ਼ਿਆਦਾ ਹੁੰਦਾ। ਇਹ ਗੱਲਾਂ ਯਾਦ ਰੱਖਣੀਆਂ। ਅੱਛਾ, ਹੁਣ ਜਦੋਂ ਮਾਸ ਡਿਸਟ੍ਰੀਬਿਊਸ਼ਨ ਦੀ ਗੱਲ ਕੀਤੀ, ਆਪਾਂ ਕੀ ਸਮਝਾਇਆ ਕਿ ਜੇ ਮਾਸ ਡਿਸਟ੍ਰੀਬਿਊਸ਼ਨ ਐਕਸਿਸ ਆਫ ਰੋਟੇਸ਼ਨ ਦੇ ਪਰਪੈਂਡੀਕੁਲਰ ਹੋ ਰਹੀ ਹੈ ਤਾਂ ਕੀ ਹੋਊ, ਮੂਮੈਂਟ ਆਫ ਇਨਰਸ਼ੀਆ ਹੋਊ। ਜੇ ਮਾਸ ਐਕਸਿਸ ਆਫ ਰੋਟੇਸ਼ਨ ਤੋਂ ਦੂਰ ਜਾ ਰਿਹਾ ਵਾ ਤਾਂ ਵੀ ਮੂਮੈਂਟ ਆਫ ਇਨਰਸ਼ੀਆ। ਹੁਣ ਜਿੱਦਾਂ ਸਪੋਜ਼ ਕਰੋ ਮੈਂ ਇਸ ਪੋਜੀਸ਼ਨ 'ਤੇ ਹਾਂ ਹੈਨਾ, ਔਰ ਆਹ ਕੀ ਹੈ ਐਕਸਿਸ ਆਫ ਰੋਟੇਸ਼ਨ ਹੈ। ਜੇ ਤਾਂ ਮੈਂ ਇੱਦਾਂ ਖੜ੍ਹਾਂ ਔਰ ਇੱਦਾਂ ਦੀ ਬਜਾਏ ਮੈਂ ਇੱਦਾਂ ਕਰ ਲਾਂ ਹੱਥ ਹੈਨਾ, ਤਾਂ ਮਾਸ ਐਕਸਿਸ ਆਫ ਰੋਟੇਸ਼ਨ ਤੋਂ ਦੂਰ ਚਲਾ ਗਿਆ ਤਾਂ ਫਿਰ ਮੇਰਾ ਮੂਮੈਂਟ ਆਫ ਇਨਰਸ਼ੀਆ ਵੱਧ ਜਾਏਗਾ, ਇੱਦਾਂ ਕਰਨ ਨਾਲ ਘੱਟ ਜਾਏਗਾ ਹੈਨਾ। ਹੁਣ ਇੱਦਾਂ ਕਰਦੇ ਕਿਹਨਾਂ ਨੂੰ ਦੇਖਿਆ ਹੋਇਆ, ਸ਼ਾਇਦ ਬੈਲੇ ਡਾਂਸਰਸ ਹੈਨਾ, ਜਾਂ ਜਿਹੜੇ ਆਪਣਾ ਐਕਰੋਬੈਟਸ ਕਰਦੇ ਆ ਉੱਧਰ ਵੀ ਦੇਖਿਆ ਹੁੰਦਾ, ਜਾਂ ਸਕੇਟਿੰਗ ਵੀ ਕਰਦੇ ਆ ਕਈ ਵਾਰ, ਅਤੇ ਉਹ ਡਾਂਸ ਕਰਦੇ ਰਹਿੰਦੇ ਆ ਕਦੀ ਇੱਕ ਲੱਤ ਅਤੇ ਦੂਜੀ ਲੱਤ ਹੈਨਾ, 90 ਡਿਗਰੀ ਕੀਤੀ ਹੈ ਦੇਖਿਆ ਹੋਣਾ, ਬਾਹਾਂ ਫੈਲਾਈਆਂ ਕਦੀ ਐਂ ਕਰ ਲਿਆ, ਤਾਂ ਉਹ ਸਾਰਾ ਕੁਛ ਮੂਵਮੈਂਟ ਆਫ ਇਨਰਸ਼ੀਆ ਨੂੰ ਕੰਟਰੋਲ ਕਰ ਰਿਹਾ ਹੈਗਾ, ਔਰ ਉਹਦਾ ਇੰਪੈਕਟ ਕੀ ਹੋਏਗਾ ਉਹ ਆਪਾਂ ਨੂੰ ਅੱਗੇ ਜਾ ਕੇ ਪਤਾ ਲੱਗੇਗਾ। ਸੋ ਇਹ ਪੁਆਇੰਟਸ ਯਾਦ ਰੱਖਣੇ ਆ ਨਾ, ਇੱਥੇ ਰੁਕ ਜਾਂਦੇ ਹਾਂ।